जो आज दिन है इस नूं सरल भाषा दे विच ईस्टर कहा जाता है, पर असल विच इह जिहड़ा अज दा दिन है रिजरेक्शन डे, जानी के प्रभु यीशु मसीह मुर्दिया विचों अज दे दिन जी उठिया। हालेलुया। और जो शुक्रवार बीत गया उस शुक्रवार नूं गुड फ्राइडे कहा जाता है, जानी के चंगा शुक्रवार। जदों कोई व्यक्ति मरता है जिस दिन, उस दिन नूं आपां मंदभागा दिन कहने हां, भी बड़ा बुरा दिन चढ़िया सी अज, ओह फलाने इन्ने अच्छे बंदे दी मौत हो गई है, अज कहो जा दिन चढ़िया सी, अज इन्नी माड़ी घटना वापर गई। जदों कोई मरे उस दिन नूं बुरा दिन कहा जाता है, पर जिस दिन यीशु मसीह मरिया उस दिन नूं चंगा दिन कहा गया। हालेलुया। शुक्रवार नूं ओह मरिया, यानी कि फ्राइडे नूं ओह मरिया, और उस फ्राइडे नूं गुड फ्राइडे दा नाम दिता गया। इह की कारण है, इस गल विच की कहानी है। प्रभु यीशु मसीह शुक्रवार वाले दिन सलीब दे उत्ते चढ़ाए गए, और प्रभु यीशु मसीह दे जन्म लैण तो तकरीबन 700 साल पहला प्रभु यीशु मसीह दे बारे भविखबाणी होई। असी एक यशाया दी किताब, पवित्र बाइबल, परमेश्वर दी बाणी दे विचों यशाया 53 दी 4, 5 और 10 वचन विच वेखदे हां। उन्हां वचनां विच लिखिया है, यीशु ने जन्म तो 700 साल पहला लिखिया हुई भविखबाणियां गल्लां उत्थे लिखिया है, उसने साडे गम चुक ले, साडे खातर घायल किया गया, साडी शांति वास्ते उहदे उत्ते ताड़ना होई, साणू चंगा करन वास्ते उहदे उत्ते मार पई। और लिखिया है कि परमेश्वर यहोवा उस नूं, जानी के यीशु मसीह नूं, जदों ओह धरती उत्ते आएगा, जन्म लवेगा, उस नूं दोष दी बलि ठहरावेगा। सो प्रभु यीशु मसीह दे बारे जो गल्लां लिखियां गईयां ओह सच साबित होईयां। पहला पत्रस 2:24-25 आयत नूं जदों असीं पढ़दे हां उत्थे लिखिया है, यीशु मसीह ने साडे दुखां नूं अपने उत्ते लै लिया, उहने साडे दुखां नूं, साडे उत्ते पए होए शराफां नूं सलीब उत्ते चुक लिया, उहदे मार खाण तों असीं चंगे ते नरोए कीते गए, साडी तंदरुस्ती वी उहदे उत्ते मार पई, कोड़े खाधे। और मत्ती 8:16-17 आयत विच लिखिया है, पवित्र बाइबल परमेश्वर दा वचन उहदे विच दसदा है, उहदे कोले बहुतियां ने लियाए और उसने उहनां नूं चंगा कर दिता। और लिखिया है उहने साडियां मांदगियां ते साडे रोगां नूं चुक लिया। हालेलुया। सो यीशु मसीह सलीब ते क्यों मरिया? ओह तुहाडी ते मेरी वजह दे नाल मरिया। सारी मनुख जाति ने पाप कीता, जो भी कोई इस धरती उत्ते आया कोई ए नहीं कह सकदा कि मैं कोई पाप नहीं कीता, क्योंकि पवित्र बाइबल परमेश्वर दी बाणी दसदी है रोमिया 3:23 दे विच, सबना ने पाप कीता अते परमेश्वर दे प्रताप तो, परमेश्वर दी महिमा तो रह गए। और रोमिया 5:12 विच लिखिया है, एक आदम दे द्वारा, एक मनुख दे द्वारा सारे संसार विच पाप आया, पाप दे द्वारा मौत आई, मौत सबना मनुखा विच फैल गई, सारी मनुख जाति विच फैल गई, और उस एक दे कारण ही सबना ते सजा आई। अज जे कोई ये कहे कि मैं तो कोई पाप कीता ही नहीं, मैं दोबारे दोहरा रहा, जिन्हें भी धरती उत्ते जन्म लिया ओ हर कोई पापी है, हर किसी ने पाप कीता है, कोई भी परमेश्वर दे सामने ये नहीं कह सकता क
कि परमेश्वर मैं तेरे सामने धर्मी हाँ, इन्नी हिम्मत किसे दी नहीं। जे किसी ने हत्था नाल पाप नहीं किया तां फिर मुंह बोल के किया होगा, जे किसी ने मुंह नाल बोल के भी पाप नहीं किया तां फिर कदे ना कदे उहदे विचारां सोचां विच पाप जरूर आया होएगा, बेशक उहने नहीं किया। जे विचारां विच भी नहीं आया तां फिर एक गल तो नहीं मुकर सकदे, ओ जिहड़ा परमेश्वर ने पहला आदम बनाया, उस पहले आदम ने अज सारी मनुख जाति जिहड़ी संतान है उस पहले बाबा आदम दी, उस पहले बाबा आदम ने परमेश्वर दे सामने पाप कीता। पवित्र बाइबल दस दी है, हालेलुया, इस गल तो कोई भज नहीं सकता। जे असी पाप नहीं कीता तां ओ साडे प्यो आदम ने पाप कीता, ओदा पाप अज मनुख जाति ते खड़ा है, और सुभाविक तौर ते ही इंसान पापी है। सो सबना ने पाप कीता, और पाप की है परिस्त्री गमन करना, चोरी ठगी यारी धोखा तड़ी विश्वासघात लुचपन गंदे कम गलत तरीके नाल धन कमाउणा खून कतलेआम और झगड़े बिदतां चोरियां और रंजश और सिरु ना माफ करना बदला लेना और जुआ सट्टा और अपने मुंह गालां कढ़णियां कुटमार करनी एदां दे होर बहुत सारे कम, ए सारा कुछ पाप है। इन्हां पापां दे कारण परमेश्वर दा क्रोध मनुख जाति उत्ते पै रिहा है। किस तरीके नाल पै रिहा है? इन्हां पापां दे कारण मनुख जाति उत्ते अलग अलग तरीके नाल सजा आ रही है, लाइलाज बीमारियां दे द्वारा उन्हां पापां दा बोझ मनुख जाति उत्ते पै रिहा है, और कईआं कोले बच्चे नहीं होए ब्याह तो बाद उन्हां पापां दा बोझ है, और कईआं घरां विच बरकत नहीं, कईआं दी गरीबी नहीं जांदी, कईआं दे घर दा कलेश नहीं मिटदा, कईआं दे कारोबार नहीं चलदे, और हर स्टेप ते हर मोड़ ते नाकामयाबी है, और बहुत सारियां परेशानियां, और कई वारी रिश्ते नहीं हुंदे, रिश्ते हुंदे आ घर नहीं बसदे, घरां विच शांति नहीं, जरूरत जोगा धन नहीं, सारे कमाउंदे आ कुछ बनदा नहीं, इहो जिहे बहुत सारियां सजावां और कोर्ट केस चलते रहते, अचानक एक्सीडेंट होने, घर विच नौजवान मौतां होनियां, बेमौत मरना, और बारी बारी घटनावां रिपीट होनियां, इक्को ही घटना बार बार घटनी, एदां दियां बहुत सारियां सजावां उन्हां पापां दे करके अज मनुख जाति ते पै रहियां ने। और पिछले समयां दे विच जे असीं वेखीए छुटकारे वास्ते और पापां दी माफी वास्ते लहू बहाया जांदा सी, बलियां चढ़ाईयां जांदियां सी, और बकरे दी बलि, छत्रियां दी, भेड़ां दी, और मुर्गियां दी, कई तरह दे पशुआं दीआं बलियां चढ़ाईयां जांदियां सी। इह तां इन्नक तां मनुख नूं पता सी बाबा आदम तों लै के पाप वास्ते बलि चढ़दी है, पर पशुआं दा लहू किसे दे पापां नूं माफ करन वास्ते ते उहदे उत्ते सजा दूर करन वास्ते काफी नहीं है। इन्हां ढेर सारे पापां दे कारण और एक पाप होर जादू टूना तंत्रिक और तंत्र मंत्र करने, मूर्ति पूजा मड़ियां मसाणियां जादू टूने करने ते कराउणे, ਇਹ ਵੀ ਪਾਪ ਹੈ। ਇਹਨਾਂ ਸਾਰੇ ਪਾਪਾਂ ਦੇ ਕਾਰਨ ਪਰਮੇਸ਼ਵਰ ਦਾ ਕ੍ਰੋਧ, ਜਿਹਨੂੰ ਦੂਸਰੇ ਸ਼ਬਦਾਂ ਦੇ ਵਿੱਚ ਸ਼ਰਾਬ ਕਿਹਾ ਜਾਂਦਾ ਹੈ, ਉਹ ਮਨੁੱਖ ਜਾਤੀ ਉੱਤੇ ਪੈਂਦਾ ਹੈ, ਔਰ ਉਹ ਸ਼ਰਾਬ ਦੇ ਅਧੀਨ ਦੁਸ਼ਟ ਆਤਮਾਵਾਂ, ਸ਼ੈਤਾਨੀ ਪ੍ਰੇਤ ਆਤਮਾਵਾਂ ਕੰਮ ਕਰਦੀਆਂ ਨੇ, ਉਹਨਾਂ ਦੇ ਕਾਰਨ ਘਰਾਂ ਵਿੱਚ ਸਾਰੀਆਂ ਸਮੱਸਿਆਵਾਂ ਨੇ। ਅੱਜ ਜਿੰਨੀਆਂ ਵੀ ਸਮੱਸਿਆਵਾਂ ਨੇ, चाहे वह बीमारी होए, चाहे वह कर्जा होए, चाहे वह नाकामयाबी होए, चाहे किसी तरह की भी समस्या है,
ਉਹ ਸ਼ੈਤਾਨੀ ਆਤਮਾਵਾਂ ਦੇ ਕਾਰਨ ਜਿਹੜੀਆਂ ਸ਼ਰਾਫ ਦੇ ਅਧੀਨ ਕੰਮ ਕਰਦੀਆਂ ਨੇ। ਇਹ ਇੰਨਾ ਗਹਿਰਾ ਜਾਲ ਬਣ ਚੁੱਕਿਆ ਏ। ਅੱਜ ਮਨੁੱਖ ਚਾਹੇ ਲੱਖ ਕੋਸ਼ਿਸ਼ਾਂ ਕਰੇ, ਖੇੜਾ ਛੁੱਟਦਾ ਨਹੀਂ, ਛੁਟਕਾਰਾ ਮਿਲਦਾ ਨਹੀਂ ਔਰ ਦਰ ਦਰ ਤੇ ਭਟਕਦੇ ਨੇ। ਉਦਾਂ ਇਲਾਜ ਹੁੰਦਾ ਏ ਪਰ ਥੋੜੇ ਦਿਨ ਬਾਅਦ ਫਿਰ ਉਵੇਂ ਹੋ ਜਾਂਦਾ ਏ, ਕਿਉਂਕਿ ਸਮੱਸਿਆਵਾਂ ਦੀ ਜੜ ਪਾਪ ਹੈ। ਹਾਲੇਲੂਯਾ। ਸਮੱਸਿਆ ਦੀ ਜੜ ਕੀ ਹੈ? ਲਾ ਇਲਾਜ ਬਿਮਾਰੀਆਂ ਦੀ ਜੜ ਪਾਪ ਹੈ। ਪਵਿੱਤਰ ਬਾਈਬਲ ਦੱਸਦੀ ਏ ਸਾਡੇ ਸਰੀਰ ਦੇ ਵਿੱਚ, ਮਨੁੱਖੀ ਸਰੀਰ ਦੇ ਵਿੱਚ ਬਿਮਾਰੀਆਂ ਦੀ ਸ਼ੁਰੂਆਤ ਆਦ੍ਰਿਸ਼ ਸ਼ਕਤੀਆਂ ਵੱਲੋਂ ਕੀਤੀ ਜਾਂਦੀ ਏ ਔਰ ਹਰ ਇੱਕ ਸਮੱਸਿਆ ਦੀ ਜੜ ਪਾਪ ਏ ਔਰ ਪਾਪ ਦਾ ਕਿਸੇ ਕੋਲੇ ਕੋਈ ਹੱਲ ਔਰ ਆਪਣੇ ਪਾਪਾਂ ਨੂੰ ਮਾਫ ਕਰਾਉਣ ਵਾਸਤੇ ਅੱਜ ਦਾ ਮਨੁੱਖ ਬਹੁਤ ਕੁਛ ਕਰ ਰਿਹਾ ਏ। ਉਹ ਬਹੁਤ ਵੱਡੇ ਵੱਡੇ ਲੰਗਰ ਲਗਾ ਰਿਹਾ ਏ, ਦੇਸੀ ਘਿਓ ਦੇ ਲੰਗਰ ਲਗਾਏ ਜਾਂਦੇ ਨੇ, ਗਰੀਬਾਂ ਨੂੰ ਕੱਪੜੇ ਵੰਡੇ ਜਾਂਦੇ ਨੇ, ਜਿੱਥੇ ਪਾਣੀ ਨਹੀਂ ਉੱਥੇ ਨਲਕੇ ਲਵਾਏ ਜਾਂਦੇ ਨੇ, ਬੋਰ ਕਰਾਏ ਜਾਂਦੇ ਨੇ, ਗਰੀਬਾਂ ਨੂੰ ਘਰ ਬਣਾ ਕੇ ਦਿੱਤੇ ਜਾਂਦੇ ਨੇ, ਬਹੁਤ ਸਾਰੇ ਧਰਮ ਦੇ ਪੁੰਨ ਦਾਨ ਦੇ ਕੰਮ। ਕਾਹਦੇ ਲਈ? ਸਾਡੇ ਪਾਪ ਮਾਫ ਹੋ ਜਾਣ। ਹਾਲੇਲੂਯਾ। ਪਰ ਇੱਦਾਂ ਪਾਪ ਮਾਫ ਹੁੰਦੇ ਨਹੀਂ। ਪਾਪ ਦੀ ਜੜ ਬਹੁਤ ਗਹਿਰੀ ਏ ਔਰ ਪਰਮੇਸ਼ਵਰ ਨੂੰ ਇਸ ਗੱਲ ਦਾ ਪਤਾ ਸੀ ਕਿ ਬੇਸ਼ੱਕ ਆਦਮ ਪਾਪ ਕਰਕੇ ਮੈਥੋਂ ਦੂਰ ਹੋ ਗਿਆ, ਉਹਦੀ ਆਉਣ ਵਾਲੀ ਸੰਤਾਨ ਮੈਥੋਂ ਦੂਰ ਏ। ਇਸ ਲਈ ਪਰਮੇਸ਼ਵਰ ਨੇ ਮਨੁੱਖ ਜਾਤੀ ਉੱਤੇ ਤਰਸ ਖਾਧਾ। ਹਾਲੇਲੂਯਾ। ਉਹਨੇ ਜਦੋਂ ਪਹਿਲਾ ਆਦਮ ਬਣਾਇਆ, ਪਹਿਲੀ ਔਰਤ ਬਣਾਈ, ਉਸੇ ਵੇਲੇ ਪਰਮੇਸ਼ਵਰ ਨੇ ਆਦਮ ਦੇ ਸਾਹਮਣੇ ਗੱਲਾਂ ਕੀਤੀਆਂ ਤੇ ਆਖਿਆ, ਜੋ ਤੂੰ ਪਾਪ ਕੀਤਾ ਹੈ ਇਹਦਾ ਇਸ ਦਾ ਹੱਲ ਮੈਂ ਹੀ ਕਰੂੰਗਾ, ਇੱਕ ਮਸੀਹਾ ਨੂੰ ਘੱਲਾਂਗਾ, ਇੱਕ ਔਰਤ ਦੀ ਸੰਤਾਨ ਆਵੇਗਾ ਜਿਹੜਾ ਪਵਿੱਤਰ ਕੁੱਖ ਤੋਂ ਪੈਦਾ ਹੋਵੇਗਾ ਔਰ ਉਹ ਆ ਕੇ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਆਪਣੀ ਬਲੀ ਚੜਾਵੇਗਾ, ਆਪਣਾ ਲਹੂ ਬਹਾਵੇਗਾ, ਉਹਦੇ ਉੱਤੇ ਜਿਹੜਾ ਵਿਸ਼ਵਾਸ ਕਰੇਗਾ ਉਹ ਬਚਾਰਿਆ ਜਾਵੇਗਾ। ਇਸ ਮਕਸਦ ਨੂੰ ਲੈ ਕੇ ਯਿਸੂ ਅਸੀਂ ਧਰਤੀ ਉੱਤੇ ਆਇਆ। ਹਾਲੇਲੂਯਾ। ਉਹਨੇ ਆ ਕੇ ਲਿਖਿਆ, ਉਹਨੇ ਸਾਡੇ ਗਮ ਚੁੱਕ ਲਏ, ਉਹਨੇ ਸਾਡੇ ਪਾਪ ਆਪਣੇ ਉੱਪਰ ਲੈ ਲਏ, ਜਿਹੜੇ ਪਾਪ ਸਾਡੇ ਉੱਤੇ ਪਏ ਸਾਥੋਂ ਹੋਏ ਉਹਨਾਂ ਦੀ ਸਜ਼ਾ ਜਿਹੜੀ ਸਾਡੇ ਉੱਤੇ ਬਿਮਾਰੀਆਂ ਦੇ ਰੂਪ ਦੇ ਵਿੱਚ ਆਈ ਹੋਈ ਏ, ਉਹ ਸਾਰਾ ਕੁਝ ਯਿਸੂ ਨੇ ਸਾਡੇ ਉੱਤੋਂ ਲਾ ਕੇ ਆਪਣੇ ਉੱਤੇ ਲੈ ਲਿਆ। ਹਾਲੇਲੂਯਾ। ਜਿਹੜੇ ਜਲਦੀ ਇੱਧਰ ਆਓ। ਹੁਣ ਇਹ ਆਇਆ ਮੇਰੀ ਮਦਦ ਕਰਨ ਦੇ ਵਾਸਤੇ। ਮੈਂ ਕਹਿ ਰਿਹਾ ਮੈਂ ਪਾਪ ਕੀਤੇ, ਉਹ ਜਿਹੜਾ ਖੂਨ ਹੋਇਆ ਉਹ ਤੁਸੀਂ ਸਮਝੋ ਵੀ ਮੈਂ ਕੀਤਾ, ਤੇ ਸਜ਼ਾ ਦਾ ਹੱਕਦਾਰ ਕੌਣ ਹੈ? ਮੈਂ। ਹੁਣ ਇਹ ਮੇਰੀ ਮਦਦ ਵਾਸਤੇ ਇੱਕ ਇਹੋ ਜਿਹਾ ਸ਼ਖਸ ਆਇਆ, ਇਹਨੇ ਉਹ ਚੀਜ਼ਾਂ ਆਪਣੇ ਉੱਤੇ ਲੈ ਲਈਆਂ, ਮੇਰੇ ਗਲ ਵਿੱਚੋਂ ਲਾ ਕੇ ਆਪਣੇ ਉੱਤੇ ਲੈ ਲਈਆਂ। ਹੁਣ ਇਹ ਕਹਿ ਰਿਹਾ ਇਹਦੇ ਪਾਪ ਮੇਰੇ ਸਿਰ ਨੇ, ਜੋ ਸਜ਼ਾ ਦੇਣੀ ਹੈ ਮੈਨੂੰ ਦਿਓ। ਇਹ ਸ਼ਖਸ ਕਹਿ ਰਿਹਾ ਇਹ ਗੱਲ, ਜਿਹੜਾ ਮੇਰੇ ਗਲ ਵਿੱਚੋਂ ਪਿਆ ਹੋਇਆ ਸੀ ਉਹ ਸਾਰਾ ਉਤਾਰ ਕੇ ਇਹਨੇ ਆਪਣੇ ਉੱਤੇ ਲੈ ਲਿਆ, ਤੇ ਹੁਣ ਸਜ਼ਾ ਕਿਹਨੂੰ ਮਿਲੂਗੀ? ਮੈਨੂੰ ਕਿ ਇਹਨੂੰ? ਬੋਲੋ। ਕਿਉਂਕਿ ਮੇਰਾ ਸਾਰਾ ਪਾਪ ਤੇ ਜਿਹੜਾ ਮੇਰੇ ਉੱਤੇ ਪਾਪਾਂ ਕਰਕੇ ਸ਼ਰਾਪ ਪਿਆ ਹੋਇਆ ਸੀ ਔਰ ਪਰਮੇਸ਼ਰ ਦਾ ਕ੍ਰੋਧ ਆਇਆ ਹੋਇਆ ਸੀ ਉਹ ਸਾਰਾ ਇਹਨੇ ਆਪਣੇ ਉੱਤੇ ਲੈ ਲਿਆ, ਤੇ ਹੁਣ ਸਜ਼ਾ ਕਿਹਨੂੰ ਮਿਲੂਗੀ? ਬੋਲੋ। ਹਾਂ, ਉਂਗਲੀ ਕਰੋ, ਕਿਹਨੂੰ ਮਿਲੂਗੀ? ਤੈਨੂੰ ਮੇਰੇ ਵੱਲ ਉਂਗਲੀ ਕਿਉਂ ਨਹੀਂ ਕਰ ਰਹੇ? ਮੈਂ ਤਾਂ ਆਜ਼ਾਦ ਹਾਂ। ਉਹ ਕਹਿ ਰਿਹਾ ਇਹਨੂੰ ਛੱਡ ਦਿਓ, ਜੋ ਕਰਨਾ ਮੇਰੇ ਨਾਲ ਕਰੋ, ਮੈਂ ਕੀਤਾ ਜੋ ਕੀਤਾ, ਇਹਦੇ ਪਾਪਾਂ ਦਾ ਮੈਂ ਜ਼ਿੰਮੇਵਾਰ ਹਾਂ, ਸਜ਼ਾ ਦਾ ਹੱਕਦਾਰ ਮੈਂ ਹਾਂ, ਇਹ ਕਹਿ ਰਿਹਾ। ਹੁਣ ਪੁਲਿਸ ਵਾਲੇ ਫੜਨ ਵਾਸਤੇ ਆਏ, ਕਹਿੰਦੇ ਇੱਥੇ ਖੂਨ ਨਹੀਂ ਆਇਆ ਹੁਣੇ ਕਤਲ ਕਰਕੇ, ਇਹ ਕਹਿੰਦਾ ਤੁਸੀਂ ਸਹੀ ਕਹਿ ਰਹੇ ਹੋ, ਉਹ ਮੈਥੋਂ ਹੋ ਗਿਆ ਖੂਨ। ਹੈਲੋ।
हाथ खड़ी किने लगूगी मेरे जिन्हें खून किया जिन्हें अपने सिर लिया करो उंगल किने लगू हाथ खड़ी फांसी ते कौन चढ़ू जिन्हें खून किया कि जिन्हें अपने सिर लिया ले भी मैं किया फांसी ते कौन चढ़ू बोलो मौत की सजा किनु मिलू उंगली करो हाँ थोड़ी देर वास्ते मान लो यही यीशु मसीह है करके मेनु सांह दी बीमारी सी ओ भी उन्हें ले ली मत्ती 8 दी 16 ते 17 दे विच लिखिया है ओने साडियां बीमारियां भी चुक लईयां हालेलुया ते सारा बोझ होते चलिया गया इत्थे मैं अपने कल्ले दी गल कर रहा इस धरती उत्ते जिन्ने भी मनुख जाति है पवित्र बाइबल दस दिए सारी मनुख जाति दे पाप ते पापा दा बोझ ते शराब ते बीमारियां यीशु मसीह ने अपने उत्ते ले लिया किन्नी ज्यादा सजा यीशु मसीह उत्ते आ गई इस करके तुहाडी ते मेरी वजह दे नाल तुहाडे ते मेरे पापां दे कारण पूरी मनुख जाति दे पापां दे कारण ओनू सलीब ते मरना पिया ओ तुहाडी ते मेरी मौत मरिया ओ तुहाडे ते मेरे बदले ओनू मरना पिया आमीन हालेलुया यीशु मसीह कोई स्वामी जां मालिक बन के नहीं आया ओ सेवक बन के आया सेवादार बन के आया सेवा करने वास्ते आया पर कल्ली सेवा ही काफी नहीं है साडे वास्ते सेवा तो भी वध के सानू छुटकारे दी जरूरत सी हालेलुया जेड़ा उन्हें अपनी जान सलीब ते दित्ती एक कारण सी ओदा सलीब दे उत्ते मरन दा हालेलुया जे यीशु मसीह सलीब ते ना मरदा अज कोई भी बीमार प्रार्थना द्वारा चंगा ना होंदा किसी दे भी पाप माफ ना होंदे बीमारियां दी जड़ पाप है समस्यावां दी जड़ पाप है ओने साडे पाप अपने उत्ते ले ले ते ओने साडियां बीमारियां अपने उत्ते चुक लईयां इस करके सजा किहदे उत्ते आ गई यीशु मसीह दे उत्ते आ गई ओने कहा मेरे बच्चियां नूं छड़ दो जो करना मेरे नाल करो ओने अपना लहू तुहाडे ते मेरे लई पूरी मनुख जाति लई बहा दित्ता हालेलुया और ओने सलीब दे उत्ते असीं जे पहला तिमोथी और 2:4-5-6 ऐत पढ़दे हां तां उत्थे पवित्र बाइबल परमेश्वर दी बाणी सानूं दसदी है परमेश्वर जो चाहुंदा है कि सारे मनुख सारी मनुख जाति बचाई जावे ते सत दे ज्ञान तक पहुंचे और इको ही परमेश्वर है और चाहुंदा है कि ओ परमेश्वर ते कि मनुख जाति दे विचकार इको ही बिचोला है ओ यीशु मसीह है जिने साडे सबना दे पापा लई अपने आप नु सलीब उत्ते दे दित्ता हालेलुया सो ओ साडे पापा लई मरिया ओ साडियां बीमारियां लई मरिया ਸਾਡੇ ਉੱਤੇ ਪਈ ਹੋਈਆਂ ਲਾਨਤਾਂ ਦੇ ਲਈ ਸਾਡੇ ਉੱਤੇ ਪਏ ਹੋਏ ਸ਼ਰਾਫਾਂ ਦੇ ਲਈ ਉਹ ਸਲੀਬ ਦੇ ਉੱਤੇ ਮਰ ਗਿਆ ਹਾਲੇਲੂਇਆ ਉਹਨੇ ਕੋਈ ਦੋਸ਼ ਨਹੀਂ ਕੀਤਾ ਉਹਨੇ ਕੋਈ ਪਾਪ ਨਹੀਂ ਕੀਤਾ ਬਸ ਉਹਨੇ ਸਾਨੂੰ ਪਿਆਰ ਹੀ ਇੰਨਾ ਜ਼ਿਆਦਾ ਕੀਤਾ ਕਿ ਉਹ ਤੋਂ ਸਾਡਾ ਦੁੱਖ ਦੇਖਿਆ ਨਹੀਂ ਗਿਆ ਉਹਨੇ ਕਿਹਾ ਮੇਰੇ ਬੱਚਿਆਂ ਨੂੰ ਛੱਡ ਦਿਓ ਮੈਂ ਹਾਜ਼ਰ ਹਾਂ ਇਸੇ ਕਰਕੇ ਤੁਸੀਂ ਸਾਰੇ ਇੱਥੇ ਆ ਕੇ ਬਿਮਾਰੀਆਂ ਤੋਂ ਚੰਗੇ ਹੋ ਗਏ ਹੁਣ ਤੁਹਾਡੇ ਪਾਪ ਮਾਫ਼ ਕੀਤੇ ਗਏ ਨੇ ਔਰ ਪਾਪ ਮਾਫ਼ ਕਰਾਉਣ ਵਾਸਤੇ ਅੱਜ ਦਾ ਮਨੁੱਖ ਬਹੁਤ ਕੁਝ ਕਰ ਰਿਹਾ ਹੈ ਹੋਰ ਕੋਈ ਤਰੀਕਾ ਨਹੀਂ ਹੈ ਜਿਹਦੇ ਦੁਆਰਾ ਪਾਪ ਮਾਫ਼ ਕੀਤੇ ਜਾਣ ਪਰਮੇਸ਼ਵਰ ਦਾ ਵਚਨ ਪਵਿੱਤਰ ਬਾਈਬਲ ਵਿੱਚ ਲਿਖਿਆ ਹੈ ਰਸੂਲਾਂ ਦੇ ਕਰਤੱਬ 4:12 ਆਇਤ ਹੋਰ ਕਿਸੇ ਦੂਏ ਦੁਆਰਾ ਮੁਕਤੀ ਨਹੀਂ ਹੈ ਕਿਉਂਕਿ ਆਕਾਸ਼ ਦੇ ਹੇਠਾਂ ਧਰਤੀ ਉੱਤੇ ਮਨੁੱਖ ਜਾਤੀ ਵਿੱਚ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਹੈ ਜਿਸ ਤੋਂ ਅਸੀਂ ਬਚਾਏ ਜਾਣਾ ਹੈ ਇੱਕੋ ਹੀ ਨਾਮ ਹੈ ਉਹ ਨਾਮ ਹੈ ਯਿਸੂ
ਜਦੋਂ ਕੋਈ ਵਿਅਕਤੀ ਉਹਦੇ ਉੱਤੇ ਵਿਸ਼ਵਾਸ ਕਰਦਾ ਹੈ ਉਹਦੇ ਪਾਪ ਮਾਫ ਹੋ ਜਾਂਦੇ ਨੇ ਔਰ ਛੁਟਕਾਰਾ ਪਾ ਲੈਂਦਾ ਹੈ। ਚਾਹੇ ਉਹ ਪਾਪ ਕਿੰਨਾ ਵੀ ਘਟਿਆ ਤੇ ਘਿਰਾਉਣਾ ਕਿਉਂ ਨਾ ਹੋਵੇ, ਚਾਹੇ ਕਿਸੇ ਵਿਅਕਤੀ ਤੋਂ ਖੂਨ ਹੋ ਗਿਆ, ਚਾਹੇ ਕਿਸੇ ਤੋਂ ਪਰ ਇਸਤਰੀ ਗਮਨ ਹੋ ਗਿਆ, ਚਾਹੇ ਕਿਸੇ ਤੋਂ ਚੋਰੀ ਜਾਰੀ ਠੱਗੀ ਵਿਸ਼ਵਾਸਘਾਤ ਧੋਖਾਧੜੀ ਹੋ ਗਈ, ਚਾਹੇ ਕਿਸੇ ਦੇ ਪੈਸੇ ਦਾ ਬਲੇ ਫਰਾਡ ਹੋ ਗਿਆ ਔਰ ਹੁਣ ਗੁੰਜਾਇਸ਼ ਦੇ ਵਿੱਚ ਨਹੀਂ ਕਿ ਉਹ ਮੋੜੇ, ਇਹੋ ਜਿਹਾ ਵਿਅਕਤੀ ਚਾਹੇ ਕਿੱਡੇ ਵੀ ਘਿਨੌਣੇ ਕੰਮ ਕਿਉਂ ਨਾ ਹੋ ਗਏ ਹੋਣ ਔਰ ਉਹਨਾਂ ਦੇ ਕਾਰਨ ਬਿਮਾਰੀਆਂ ਵਿੱਚ ਫਸਿਆ ਵੀ ਪਿਆ ਹੋਵੇ, ਜੇ ਉਹ ਆ ਕੇ ਯਿਸੂ ਮਸੀਹ ਕੋਲੋਂ ਇੱਥੇ ਮਸੀਹ ਸਤਸੰਗ ਦੇ ਵਿੱਚ ਆ ਕੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਪਵਿੱਤਰ ਬਾਈਬਲ ਦੇ ਅਨੁਸਾਰ ਜੇ ਉਹ ਆਪਣੇ ਪਾਪਾਂ ਦੀ ਮਾਫੀ ਮੰਗੇ ਤਾਂ ਪਵਿੱਤਰ ਬਾਈਬਲ ਦੱਸਦੀ ਏ ਰਸੂਲਾਂ ਦੇ ਕਰਤੱਬ 3:19 ਦੇ ਵਿੱਚ, ਆਪਣੇ ਪਾਪਾਂ ਤੋਂ ਤੌਬਾ ਕਰੋ, ਮਾਫੀ ਮੰਗੋ ਤੇ ਮੁੜੋ ਤਾਂ ਕਿ ਪ੍ਰਭੂ ਦੇ ਹਜ਼ੂਰੋਂ ਤੁਹਾਡੇ ਉੱਤੇ ਸੁੱਖ ਦੇ ਦਿਨ ਆ ਜਾਣ। ਯਿਸੂ ਮਸੀਹ ਤੁਹਾਡੇ ਪਾਪ ਮਾਫ ਕਰਨਾ ਚਾਹੁੰਦਾ ਏ, ਜੋ ਕੋਈ ਉਹਦੇ ਉੱਤੇ ਵਿਸ਼ਵਾਸ ਕਰੇ ਉਹਦੇ ਪਾਪ ਮਾਫ ਕੀਤੇ ਜਾਣਗੇ, ਕਿਉਂਕਿ ਉਹਨੇ ਆਪਣੀ ਦੇਹ ਤੇ ਕੋੜੇ ਖਾ ਕੇ ਉਹਨੇ ਆਪਣਾ ਲਹੂ ਵਹਾ ਕੇ ਸਲੀਬ ਦੇ ਉੱਤੇ ਆਪਣੀ ਜਾਨ ਦੇ ਕੇ ਉਹਨੇ ਸਾਡੇ ਪਾਪਾਂ ਦੀ ਪੂਰੀ ਕੀਮਤ ਚੁਕਾਈ ਏ। ਅਸੀਂ ਪਾਪ ਅਤੇ ਸ਼ੈਤਾਨ ਦੇ ਗੁਲਾਮ ਸੀ, ਉਹਨੇ ਆਪਣਾ ਲਹੂ ਵਹਾ ਕੇ ਜਾਨ ਦੇ ਕੇ ਕੀਮਤ ਚੁਕਾ ਕੇ ਸਾਨੂੰ ਛੁਡਾ ਲਿਆ ਏ। ਸਾਡੇ ਛੁਟਕਾਰੇ ਦੀ ਕੀਮਤ ਬਣ ਕੇ ਯਿਸੂ ਮਸੀਹ ਆਇਆ, ਸਾਡੇ ਛੁਟਕਾਰੇ ਦੀ ਬਲੀ ਬਣ ਕੇ ਆਇਆ। ਉਹਨੂੰ ਪਵਿੱਤਰ ਬਾਈਬਲ ਦੇ ਵਿੱਚ ਪਰਮੇਸ਼ਵਰ ਦਾ ਲੇੜਾ ਕਿਹਾ ਗਿਆ, ਉਹ ਵੇਖੋ ਪਰਮੇਸ਼ਵਰ ਦਾ ਲੇੜਾ ਯਿਸੂ, ਜਿਹੜਾ ਜਗਤ ਦੇ ਪਾਪ ਚੁੱਕ ਲਿਆ ਜਾਂਦਾ ਹੈ। ਕਿਹਦੇ ਪਾਪ? ਸਾਰੇ ਜਗਤ ਦੇ, ਜੋ ਕੋਈ ਵੀ ਕਿਸੇ ਵੀ ਧਰਮ, ਕਿਸੇ ਵੀ ਜਾਤੀ, ਕਿਸੇ ਵੀ ਸਮੁਦਾਇ, ਕਿਸੇ ਵੀ ਫਿਰਕੇ, ਕਿਸੇ ਵੀ ਦੇਸ਼ ਦਾ ਹੋਵੇ, ਜੋ ਕੋਈ ਉਹਦੇ ਉੱਤੇ ਵਿਸ਼ਵਾਸ ਕਰੇਗਾ ਉਹਦੇ ਪਾਪ ਮਾਫ ਕੀਤੇ ਜਾਣਗੇ ਤੇ ਉਹ ਬਿਮਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਵੇਗਾ ਔਰ ਮਰਨ ਤੋਂ ਬਾਅਦ ਉਹਦੀ ਆਤਮਾ ਨਰਕ ਵਿੱਚ ਨਹੀਂ ਜਾਵੇਗੀ। ਉਹ ਪਰਮੇਸ਼ਵਰ ਮੁਕਤੀਦਾਤਾ ਪ੍ਰਭੂ ਹੈ। ਹਾਲੇਲੂਇਆ। ਅੱਜ ਦਾ ਜਿਹੜਾ ਪ੍ਰਚਾਰ ਹੈ ਉਹ ਉਹਦੇ ਜੀ ਉੱਠਣ ਤੇ ਹੈ। ਇਹ ਮੈਂ ਥੋੜਾ ਜਿਹਾ ਤੁਹਾਨੂੰ ਗੁੱਡ ਫਰਾਈਡੇ ਦਾ ਮੈਸੇਜ ਵੀ ਬੋਲਿਆ ਕਿ ਕਿਉਂ ਯਿਸੂ ਮਸੀਹ ਸਲੀਬ ਦੇ ਉੱਤੇ ਮਰਿਆ ਔਰ ਲੋਕ, ਬਹੁਤ ਸਾਰੇ ਲੋਕ ਇੱਕ ਬਹੁਤ ਘਟੀਆ ਗੱਲ ਬੋਲਦੇ ਹੈ, ਕਹਿੰਦੇ ਜੇ ਉਹ ਐਡਾ ਵੱਡਾ ਪ੍ਰਭੂ ਸੀ ਤੇ ਸਲੀਬ ਦੇ ਉੱਤੇ ਨਾ ਮਰਦਾ, ਫਿਰ ਆਪਣੇ ਆਪ ਨੂੰ ਬਚਾ ਲੈਂਦਾ। ਓ ਭਲਿਓ ਲੋਕੋ, ਉਹ ਆਇਆ ਹੀ ਸਲੀਬ ਦੇ ਉੱਤੇ ਤੁਹਾਡੇ ਤੇ ਮੇਰੇ ਲਈ ਮਰਨ ਵਾਸਤੇ ਸੀ। ਹਾਲੇਲੂਇਆ। ਔਰ ਅੱਜ ਦਾ ਜਿਹੜਾ ਪ੍ਰਚਾਰ ਹੈ ਉਹਦੇ ਵਾਸਤੇ ਇੱਕ ਐਤ ਆਪਾਂ ਜ਼ਰੂਰ ਪੜਾਂਗੇ, ਰੋਮੀਆਂ 4:25 ਪੜੋ। ਰੋਮੀਆਂ 4:25 ਦੇ ਉੱਤੇ ਮੈਂ ਤੁਹਾਨੂੰ ਅੱਜ ਉਹਦੇ ਜੀ ਉੱਠਣ ਦੇ ਦਿਨ ਦੇ ਉੱਤੇ ਵਚਨ ਸੁਣਾਉਣਾ ਹੋਰ ਚਾਹਨਾ। ਉਹ ਪ੍ਰਭੂ ਯਿਸੂ ਮਸੀਹ ਜੋ ਮਨੁੱਖ ਜਾਤੀ ਦੇ ਪਾਪਾਂ ਤੇ ਅਪਰਾਧਾਂ ਦੇ ਕਾਰਨ ਫੜਵਾਇਆ ਗਿਆ ਤੇ ਸਲੀਬ ਤੇ ਚੜਾ ਕੇ ਮਾਰ ਦਿੱਤਾ ਗਿਆ ਅਤੇ ਸਾਨੂੰ ਧਰਮੀ ਠਹਿਰਾਉਣ ਲਈ ਮੁਰਦਿਆਂ ਵਿੱਚੋਂ ਜੀ ਉੱਠਿਆ, ਮੁਰਦਿਆਂ ਵਿੱਚੋਂ। ਹਾਲੇਲੂਇਆ। ਸਾਡੇ ਪਾਪਾਂ ਲਈ ਦੋ ਗੱਲਾਂ, ਦੋ ਬਹੁਤ ਵੱਡੀਆਂ ਬਰਕਤਾਂ, ਸਾਰੇ ਧਿਆਨ ਕਰੋ ਇੱਧਰ, ਦੋ ਬਹੁਤ ਵੱਡੀਆਂ ਬਰਕਤਾਂ ਜਿਹੜੀਆਂ ਮੁੱਢਲੀਆਂ ਬਰਕਤਾਂ ਨੇ, ਦੋ ਬਹੁਤ ਵੱਡੀਆਂ ਆਸ਼ੀਸ਼ਾਂ, ਉਹਨਾਂ ਤੋਂ ਬਾਅਦ ਹੀ ਸਾਰਾ ਕੁਛ ਹੁੰਦਾ ਹੈ। ਪਹਿਲੀ ਬਰਕਤ, ਪਾਪਾਂ ਦੀ ਮਾਫੀ ਮਿਲਣੀ। ਦੂਜੀ ਬਰਕਤ, ਉਹ ਸਾਨੂੰ ਧਰਮੀ ਠਹਿਰਾਉਣ ਵਾਸਤੇ ਜਿਉਂਦਾ ਹੋਇਆ। ਧਰਮੀ ਠਹਿਰਾਉਣਾ ਮਤਲਬ, ਦੂਸਰੀ ਬਰਕਤ ਧਰਮੀ ਠਹਿਰਾਏਗੀ, ਮਤਲਬ ਪਰਮੇਸ਼ਵਰ ਦੀਆਂ ਨਜ਼ਰਾਂ ਦੇ ਵਿੱਚ ਅਸੀਂ ਕਿ ਨਿਰਦੋਸ਼ ਠਹਿਰਾਏ ਗਏ। ਹਾਲੇਲੂਇਆ। ਆ ਦੋ ਬਹੁਤ ਵੱਡੀਆਂ ਬਰਕਤਾਂ ਨੇ, ਇੱਕ ਵਾਰੀ ਦੁਹਰਾ ਰਿਹਾ। ਪਹਿਲੀ ਬਰਕਤ, ਪਾਪਾਂ ਦੀ ਮਾਫੀ ਮਿਲਣੀ। ਜਿਹੜੇ ਜੱਗ ਕਰਾ ਕੇ, ਪੁੰਨ ਦਾਨ ਕਰਕੇ, ਬਹੁਤ ਸਾਰੇ ਚੰਗੇ ਕੰਮ ਕਰਕੇ, ਲੰਗਰ ਲਾ ਕੇ ਔਰ ਬਹੁਤ ਕੁਛ ਕਰਕੇ, ਏਦਾਂ ਦੇ ਕੰਮ ਕਰਕੇ ਪਾਪਾਂ ਦੀ ਮਾਫੀ ਨਹੀਂ ਮਿਲਦੀ, ਪਵਿੱਤਰ ਬਾਈਬਲ ਦੱਸਦੀ ਏ। ਬਹੁਤ ਵੱਡੀ ਬਰਕਤ, ਪਹਿਲੀ ਬਰਕਤ ਬੋਲੋ, ਪਾਪਾਂ ਦੀ ਮਾਫੀ ਮਿਲਣੀ। ਦੂਜੀ ਬਰਕਤ, ਧਰਮੀ ਠਹਿਰਾਇਆ ਜਾਣਾ, ਮਤਲਬ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਨਿਰਦੋਸ਼ ਠਹਿਰਾਇਆ ਜਾਣਾ। ਇਹ ਦੋ ਮੁੱਢਲੀਆਂ ਬਰਕਤਾਂ ਨੇ
ਇਹਨਾਂ ਤੋਂ ਬਾਅਦ ਹੀ ਸਾਨੂੰ ਸਾਰਾ ਕੁਝ ਮਿਲਦਾ ਹੈ। ਤੰਦਰੁਸਤੀ ਮਿਲਦੀ ਹੈ, ਤਰੱਕੀ ਮਿਲਦੀ ਹੈ, ਧਨ ਮਿਲਦਾ ਹੈ, ਬਰਕਤਾਂ ਆਉਂਦੀਆਂ ਨੇ, ਛੁਟਕਾਰੇ ਮਿਲਦੇ ਨੇ, ਪਰਮੇਸ਼ਵਰ ਨਾਲ ਸੰਬੰਧ ਬਣ ਜਾਂਦਾ ਹੈ ਔਰ ਪਰਮੇਸ਼ਵਰ ਇੱਕ ਰਿਸ਼ਤਾ ਬਣ ਜਾਂਦਾ ਹੈ, ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਆਉਂਦਾ ਹੈ। ਹਾਲੇਲੂਇਆ। ਪਾਪਾਂ ਤੋਂ ਮਾਫੀ ਤੇ ਪਰਮੇਸ਼ਵਰ ਅੱਗੇ ਧਰਮੀ ਠਹਿਰਾਇਆ ਜਾਣਾ, ਨਿਰਦੋਸ਼ ਠਹਿਰਾਇਆ ਜਾਣਾ, ਇਹ ਦੋਨੇ ਗੱਲਾਂ ਸਿਰਫ ਤੇ ਸਿਰਫ ਯਿਸੂ ਮਸੀਹ ਦੁਆਰਾ ਮਿਲਦੀਆਂ ਨੇ। ਹਾਲੇਲੂਇਆ। ਸਾਨੂੰ ਧਰਮੀ ਠਹਿਰਾਉਣ ਵਾਸਤੇ ਜਿਉਂਦਾ ਹੋਇਆ, ਮੌਤ ਉਹਦੇ ਉੱਤੇ ਆਈ। ਮੌਤ ਇੱਕ ਇਹੋ ਜਿਹੀ ਚੀਜ਼ ਏ ਜਿਹਨੂੰ ਕੋਈ ਸਵਾਲ ਨਹੀਂ ਕਰ ਸਕਦਾ। ਯਿਸੂ ਮਸੀਹ ਨੇ ਮੌਤ ਉੱਤੇ ਫਤਿਹ ਪਾਈ ਅਤੇ ਮੌਤ ਨੂੰ ਨਿਕਲ ਗਿਆ। ਹਾਲੇਲੂਇਆ। ਅਤੇ ਆਖਿਆ, ਹੇ ਮੌਤ, ਤੇਰਾ ਡੰਕ ਕਿੱਥੇ, ਤੇਰੀ ਫਤਿਹ ਕਿੱਥੇ ਹੈ? ਔਰ ਮੌਤ ਅਤੇ ਸ਼ੈਤਾਨ ਉੱਤੇ ਫਤਿਹ ਪਾ ਕੇ ਅੱਜ ਦੇ ਦਿਨ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ। ਜੋਰਦਾਰ ਤਾਲੀ ਸ਼ੁਕਰੀ। ਮਰਿਆ ਕਾਹਦੇ ਵਾਸਤੇ? ਸਾਡੇ ਪਾਪ ਮਾਫ ਕਰਨ ਵਾਸਤੇ। ਜਾਨ ਦੇਣੀ ਪਈ, ਸਾਡੇ ਪਾਪਾਂ ਦਾ ਬੋਝ ਆਪਣੇ ਉੱਪਰ ਲੈ ਲਿਆ। ਤੇ ਜਿਉਂਦਾ ਕਾਹਦੇ ਵਾਸਤੇ ਹੋਇਆ? ਤਾਂ ਕਿ ਅਸੀਂ ਧਰਮੀ ਠਹਿਰਾਏ ਜਾਈਏ। ਹੁਣ ਤੁਸੀਂ ਤੇ ਮੈਂ ਪਰਮੇਸ਼ਰ ਦੇ ਅੱਗੇ ਧਰਮੀ ਠਹਿਰਾਏ ਗਏ ਹਾਂ, ਇਸੇ ਕਰਕੇ ਸਾਡੀਆਂ ਪ੍ਰਾਰਥਨਾਵਾਂ ਸੁਣ ਲਈਆਂ ਜਾਂਦੀਆਂ ਨੇ। ਇੱਥੇ ਰੋਗੀ ਲਾਚਾਰ ਆ ਕੇ ਤੁਹਾਨੂੰ ਦੱਸ ਕੇ ਗਏ ਨੇ ਹੁਣੇ ਸਟੇਜ ਦੇ ਉੱਤੇ ਕਿ ਮੈਂ ਇਸ ਬਿਮਾਰੀ ਤੋਂ ਚੰਗਾ ਹੋ ਗਿਆ ਔਰ ਮੇਰੇ ਵਿੱਚੋਂ ਆਹ ਦੁਸ਼ਟ ਆਤਮਾ ਭੂਤ ਨਿਕਲ ਗਿਆ, ਮੈਂ ਇਸ ਰੋਗ ਤੋਂ ਚੰਗਾ ਹੋ ਗਿਆ। ਜਿੰਨੇ ਵਾਸਤੇ ਪ੍ਰਾਰਥਨਾ ਕੀਤੀਆਂ ਗਈਆਂ ਉਹ ਚੰਗੇ ਹੋ ਗਏ। ਹਾਲੇਲੂਇਆ। ਆਪਣੇ ਵਿਚਕਾਰ ਮਨਪ੍ਰੀਤ ਬੈਠੀ ਹੈ ਕਿ ਗੁਲਾਬਗੜ੍ਹ ਤੋਂ, ਉਹ ਕਿਵੇਂ ਉਹਨੂੰ ਰੱਸੇ ਨਾਲ ਬੰਨ ਕੇ ਰੱਖਦੇ ਸੀ, ਉਹਦੇ ਵਾਸਤੇ ਪ੍ਰਾਰਥਨਾ ਕੀਤੀ, ਉਹ ਵੀ ਚੰਗੀ ਹੋ ਗਈ। ਬਹੁਤ ਸਾਰੇ ਭੈਣ ਭਾਈ ਚੰਗੇ ਹੋ ਗਏ। ਕਿਉਂ? ਕਿਉਂਕਿ ਯਿਸੂ ਮਸੀਹ ਨੇ ਆਪਣੇ ਲਹੂ ਦੇ ਨਾਲ ਸਾਨੂੰ ਧਰਮੀ ਠਹਿਰਾਇਆ। ਹਾਂਜੀ, ਕਾਹਦੇ ਵਾਸਤੇ ਜਿਉਂਦਾ ਹੋਇਆ? ਸਾਨੂੰ ਧਰਮੀ ਠਹਿਰਾਉਣ ਵਾਸਤੇ ਜਿਉਂਦਾ ਹੋਇਆ। ਔਰ ਜਦੋਂ ਉਹ ਸਾਡੇ ਪਾਪਾਂ ਲਈ ਮਰਿਆ, ਸਲੀਬ ਦੇ ਉੱਤੇ ਉਹਨੇ ਆਪਣੀ ਜਾਨ ਦਿੱਤੀ, ਉਹਦੇ ਹੱਥਾਂ ਪੈਰਾਂ ਵਿੱਚ ਕਿੱਲ ਠੋਕੇ ਹੋਏ ਸੀ ਜਦੋਂ ਇਸ ਸਲੀਬ ਦੇ ਉੱਤੇ ਉਹਨੇ ਆਪਣੀ ਜਾਨ ਦਿੱਤੀ। ਬਹੁਤ ਅਜੀਬ ਘਟਨਾ ਇਸ ਧਰਤੀ ਉੱਤੇ ਘਟੀਆਂ। ਦੁਪਹਿਰਾਂ ਤੋਂ ਲੈ ਕੇ ਤੀਏ ਪਹਿਰ ਤੱਕ, ਜਾਣੀ ਕਿ ਦਿਨ ਦੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਤੀਸਰਾ ਪਹਿਰ ਹੈ, 12 ਵਜੇ ਤੋਂ ਲੈ ਕੇ 3 ਵਜੇ ਤੱਕ ਦੁਪਹਿਰਾਂ ਤੱਕ ਸਾਰੀ ਧਰਤੀ ਉੱਤੇ ਹਨੇਰਾ ਛਾ ਗਿਆ। ਸਭ ਤੋਂ ਵੱਡਾ ਸੂਰਜ ਗ੍ਰਹਿਣ ਉਦਣ ਲੱਗਿਆ ਸੀ। ਇਤਿਹਾਸ ਗਵਾਹ ਹੈ, ਜਦੋਂ ਯਿਸੂ ਮਸੀਹ ਸਲੀਬ ਦੇ ਉੱਤੇ ਮਰਿਆ, ਸਾਰੀ ਧਰਤੀ ਉੱਤੇ ਹਨੇਰਾ ਛਾ ਗਿਆ, ਬਹੁਤ ਵੱਡਾ ਭੂਚਾਲ ਚੱਲਣਾ ਸ਼ੁਰੂ ਹੋ ਗਿਆ, ਪਹਾੜ ਆਪਣੀ ਥਾਂ ਤੋਂ ਹਿੱਲ ਗਏ, ਚਟਾਨਾਂ ਫਟ ਗਈਆਂ, ਬਹੁਤ ਤੂਫਾਨ ਚੱਲਣਾ ਸ਼ੁਰੂ ਹੋ ਗਿਆ। ਜਿਵੇਂ ਸਾਉਣ ਦੇ ਮਹੀਨੇ ਵਿੱਚ ਕਾਲੀ ਘਟਾ ਚੜ੍ਹਦੀ ਏ ਤੇ ਹਨੇਰ ਚੱਲਦਾ ਏ, ਔਰ ਧਰਤੀ ਵਿੱਚ ਦਰਾੜਾਂ ਪੈ ਗਈਆਂ। ਔਰ ਉਸ ਵੇਲੇ ਉਹਨਾਂ ਦੇ ਮੰਦਰ ਦੇ ਵਿੱਚ ਇੱਕ ਪਰਦਾ ਟੰਗਿਆ ਹੋਇਆ ਸੀ, ਉੱਪਰੋਂ ਲੈ ਕੇ ਉਹ 2 ਫਾੜ ਹੋ ਗਿਆ, ਔਰ ਉਸ ਟਾਈਮ ਦੇ ਲੋਕ ਜਿਹੜੇ ਉੱਥੇ ਖੜੇ ਸੀ ਉਹਨਾਂ ਨੇ ਸਾਰਾ ਕੁਛ ਵੇਖਿਆ ਅਤੇ ਵਿਸ਼ਵਾਸ ਕੀਤਾ ਕਿ ਸੱਚਮੁੱਚ ਪਰਮੇਸ਼ਵਰ ਦਾ ਪੁੱਤਰ ਸੀ। ਉਹਦੇ ਸਲੀਬ ਤੇ ਜਦੋਂ ਮਰਿਆ, ਇੰਨੀਆਂ ਵੱਡੀਆਂ ਘਟਨਾਵਾਂ ਘਟੀਆਂ। ਔਰ ਜਿੱਦਣ ਉਹ ਤੀਸਰੇ ਦਿਨ, ਜਾਣੀ ਕਿ ਅੱਜ ਦੇ ਦਿਨ ਜਦੋਂ ਜਿਉਂਦਾ ਹੋਇਆ, ਆਕਾਸ਼ ਤੋਂ ਇੱਕ ਸਵਰਗੀ ਦੂਤ ਉਤਰਿਆ, ਯਿਸੂ ਮਸੀਹ ਦੀ ਕਬਰ ਦੇ ਉੱਤੇ ਰੋਸ਼ਨੀ ਚਮਕੀ, ਉਸ ਦੂਤ ਨੇ ਪੱਥਰ ਨੂੰ ਰੇੜ ਕੇ ਲਾਂਭੇ ਕਰ ਦਿੱਤਾ, ਯਿਸੂ ਮਸੀਹ ਉਸ ਕਬਰ ਦੇ ਵਿੱਚੋਂ ਜਿਉਂਦਾ ਹੋ ਕੇ ਬਾਹਰ ਆਇਆ। ਹਾਲੇਲੂਇਆ। ਉਦੋਂ ਵੀ ਭੂਚਾਲ ਆਇਆ, ਉਹਦੇ ਜੀ ਉੱਠਣ ਤੋਂ ਪਹਿਲਾਂ ਵੀ ਭੂਚਾਲ ਆਇਆ, ਜਿਵੇਂ ਸਵਰਗੀ ਤੋਂ ਉਤਰਿਆ ਇੱਕ ਭੂਚਾਲ ਚੱਲਣਾ ਸ਼ੁਰੂ ਹੋ ਗਿਆ, ਔਰ ਜਿਹੜੇ ਕਬਰ ਦੇ ਰਾਖੇ ਲਾਏ ਹੋਏ ਸੀ ਉਹ ਬੇਹੋਸ਼ ਹੋ ਕੇ ਡਿੱਗ ਪਏ, ਔਰ ਇੱਕ ਬਹੁਤ ਅਜੀਬ ਦ੍ਰਿਸ਼ ਵੇਖਿਆ ਗਿਆ। ਇਤਿਹਾਸ ਵੀ ਦੱਸਦਾ ਏ ਤੇ ਪਵਿੱਤਰ ਬਾਈਬਲ ਵੀ ਦੱਸਦੀ ਏ, ਉਹਦੇ ਮੌਤ ਤੇ ਵੀ
ਉਹਦੇ ਜੀ ਉੱਠਣ ਤੇ ਵੀ ਅਸਮਾਨ ਤੇ ਧਰਤੀ ਉੱਤੇ ਅਜੀਬ ਘਟਨਾਵਾਂ ਘਟੀਆਂ। ਹਾਲੇਲੂਇਆ। ਪੂਰੀ ਦੁਨੀਆ ਵਿੱਚ ਕੋਈ ਉਦਾਹਰਣ ਨਹੀਂ ਉਹਦੀ ਏਦਾਂ ਦੀ। ਉਹ ਪਰਮੇਸ਼ਵਰ ਜੀ ਦੇ ਉੱਤੇ ਤੁਸੀਂ ਵਿਸ਼ਵਾਸ ਕਰਕੇ ਆਏ ਹੋ। ਹਾਲੇਲੂਇਆ। ਕਾਹਦੇ ਲਈ ਮਰਿਆ? ਸਾਡੇ ਪਾਪਾਂ ਦੀ ਤੇ ਬਿਮਾਰੀਆਂ ਦੀ ਕੀਮਤ ਚੁਕਾਈ। ਕਾਹਦੇ ਲਈ ਜਿਉਂਦਾ ਹੋਇਆ? ਸਾਨੂੰ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਨਿਰਦੋਸ਼ ਠਹਿਰਾ ਸਕੇ, ਧਰਮੀ ਠਹਿਰਾ ਸਕੇ। ਹਾਲੇਲੂਇਆ। ਔਰ ਅਸੀਂ ਇੱਕ ਵਚਨ ਹੋਰ ਪੜਾਂਗੇ, ਕੁਲਸੀਆਂ ਦੀ ਪੱਤਰੀ ਉਹਦਾ 2:13-14 ਵਚਨ ਪਵਿੱਤਰ ਬਾਈਬਲ ਵਿੱਚੋਂ ਪੜਾਂਗੇ ਜੀ। ਹੋਰ ਯੀਸ਼ੂ ਮਸੀਹ ਨੇ ਕੀ ਕੀਤਾ ਸਾਡੇ ਲਈ? ਕਾਹਦੇ ਵਾਸਤੇ ਜੀ ਉੱਠਿਆ? ਉਹਨੇ, ਪ੍ਰਭੂ ਯੀਸ਼ੂ ਨੇ ਸਾਨੂੰ ਸਾਡੇ ਸਾਰੇ ਅਪਰਾਧ, ਚਾਹੇ ਕਿੱਦਾਂ ਦਾ ਵੀ ਘਟੀਆ ਪਾਪ, ਘਿਨਾਉਣਾ ਪਾਪ ਤੁਹਾਡੇ ਤੇ ਮੇਰੇ ਕੋਲੋਂ ਕਿਉਂ ਨਾ ਹੋ ਗਿਆ ਹੋਵੇ, ਜਦੋਂ ਅਸੀਂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰ ਲਿਆ। ਔਰ ਬਾਣੀ ਦੱਸਦੀ ਹੈ ਉਹਨੇ ਸਾਡੇ ਸਾਰੇ ਅਪਰਾਧ ਮਾਫ ਕੀਤੇ। ਅੱਗੇ ਅਤੇ ਉਸ ਲਿਖਤ ਨੂੰ ਜਿਹੜੀ ਹੁਕਮਾਂ ਕਰਕੇ ਸਾਡੇ ਉਲਟ ਅਤੇ ਸਾਡੇ ਵਿਰੁੱਧ ਸੀ ਉਸ ਨੇ ਮੇਸ ਦਿੱਤਾ। ਬਹੁਤ ਧਿਆਨ ਨਾਲ ਸੁਣੋ। ਹਾਲੇਲੂਇਆ। ਕਾਹਦੇ ਲਈ ਸਲੀਬ ਉੱਤੇ ਗਿਆ ਔਰ ਕਾਹਦੇ ਲਈ ਜੀ ਉੱਠਿਆ? ਮੇਰੇ ਭੈਣੋ ਭਾਈਓ, ਅਸੀਂ ਤਕਰੀਬਨ ਲੋਕਾਂ ਨੂੰ ਗੱਲਾਂ ਕਰਦੇ ਸੁਣਦੇ ਹਾਂ, ਬਸ ਮੇਰੀ ਤਾਂ ਕਿਸਮਤ ਵਿੱਚ ਲਿਖਿਆ ਏ, ਮੈਂ ਤਾਂ ਦੁਖੀ ਭੋਗਣੇ ਹੈ, ਬਚਪਨ ਤੋਂ ਹੀ ਦੁੱਖ ਦੇ ਰਹੇ ਹੈ, ਬਸ ਮੇਰੀ ਤਾਂ ਕਿਸਮਤ ਮਾੜੀ ਏ, ਵਿਧੀਆਂ ਦੇ ਲੇਖ ਹੀ ਮੇਰੇ ਪੁੱਠੇ ਲਿਖੇ ਹੋਏ ਨੇ। ਤਾਂ ਤੁਸੀਂ ਆਮ ਲੋਕਾਂ ਨੂੰ ਇਹ ਗੱਲਾਂ ਕਰਦੇ ਹੋਏ ਸੁਣਦੇ ਹੋ, ਕਿਸੇ ਡਾਕਟਰਾਂ ਦੇ ਜਾਇਓ, ਭੀੜ ਲੱਗੀ ਹੈ, ਲੋਕ ਕਹਿ ਰਹੇ ਹੈ ਸਾਡੀ ਕਿਸਮਤ ਮਾੜੀ ਏ, ਸਾਡੀ ਵਿਧੀਆਂ ਦੇ ਲੇਖ ਅਸੀਂ ਭੁਗਤ ਰਹੇ ਹਾਂ। ਮੇਰੇ ਭੈਣੋ ਭਾਈਓ, ਮੈਂ ਤੁਹਾਨੂੰ ਸਾਫ ਸਾਫ ਦੱਸ ਰਿਹਾ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਸੀ, ਹੁਣੇ ਪੜਿਆ, ਪਰਮੇਸ਼ਵਰ ਦੀ ਬਾਣੀ ਦੱਸਦੀ ਏ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਲੇਖਾਂ ਨੂੰ, ਉਹਨਾਂ ਲਿਖਤਾਂ ਨੂੰ ਜਿਹੜੇ ਸਾਡੇ ਪਾਪਾਂ ਕਰਕੇ ਸਾਡੇ ਖਿਲਾਫ ਲਿਖੇ ਹੋਏ ਸੀ, ਸਾਡੇ ਖਿਲਾਫ ਲਿਖੇ ਹੋਏ ਵਿਧੀਆਂ ਦੇ ਲੇਖ, ਸਧਾਰਨ ਸ਼ਬਦਾਂ ਵਿੱਚ ਸਾਡੀ ਮਾੜੀ ਕਿਸਮਤ, ਇੱਥੇ ਲਿਖਿਆ ਹੈ ਉਹਨੇ ਉਹਨਾਂ ਵਿਧੀਆਂ ਦੇ ਲੇਖਾਂ ਨੂੰ ਮਿਟਾ ਦਿੱਤਾ। ਹਾਲੇਲੂਇਆ। ਜਿਹੜੇ ਤੁਹਾਡੇ ਖਿਲਾਫ ਲਿਖਿਆ ਹੋਇਆ ਸੀ, ਜਿਹਦੀ ਸਜ਼ਾ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਭੁਗਤਣੀ ਸੀ, ਉਹ ਵਿਧੀਆਂ ਦੇ ਲੇਖ ਮਿਟਾ ਦਿੱਤੇ ਗਏ ਨੇ, ਸਾਫ ਕਰ ਦਿੱਤੇ ਗਏ ਨੇ। ਦੁਬਾਰਾ ਪੜੋ ਜੀ। ਹਾਂਜੀ, ਸਿਰਫ ਇੰਨਾ ਹੀ ਪੋਰਸ਼ਨ, ਧਿਆਨ ਨਾਲ ਸੁਣੋ, ਬਾਈਬਲ ਵਿੱਚ ਕੀ ਲਿਖਿਆ ਏ? ਅਤੇ ਉਸ ਲਿਖਤ ਨੂੰ, ਉਸ ਲਿਖਤ ਨੂੰ ਜਿਹੜੀ ਹੁਕਮਾਂ ਕਰਕੇ ਸਾਡੇ ਉਲਟ ਅਤੇ ਸਾਡੇ ਵਿਰੁੱਧ ਸੀ, ਉਸ ਨੇ ਮੇਸ ਦਿੱਤਾ। ਹਾਲੇਲੂਇਆ। ਉਸ ਵਿਧੀਆਂ ਦੇ ਲੇਖਾਂ ਨੂੰ ਜਿਹੜੇ ਸਾਡੇ ਖਿਲਾਫ ਲਿਖੇ ਹੋਏ ਸੀ, ਉਸ ਨੇ ਮਿਟਾ ਦਿੱਤਾ। ਮੈਂ ਸਾਹ ਦੀ ਬਿਮਾਰੀ ਦਾ ਮਰੀਜ਼ ਰਿਹਾ, 4-5 ਬੰਦੇ ਮੇਰੇ ਪਰਿਵਾਰ ਦੇ ਸਾਹ ਦੀ ਬਿਮਾਰੀ ਵਿੱਚ ਮਰ ਗਏ, ਕਿਉਂ ਵਿਧੀਆਂ ਦੇ ਲੇਖ ਸਾਡੇ ਤੇ ਸਾਡੇ ਪੂਰਵਜਾਂ ਦੇ ਪਾਪਾਂ ਦੇ ਕਾਰਨ ਸਾਡੀ ਕਿਸਮਤ ਵਿੱਚ ਲਿਖਿਆ ਹੋਇਆ ਭੁਗਤਣਾ ਪੈਣਾ ਸੀ। ਜਦੋਂ ਮੈਂ ਯਿਸੂ ਉੱਤੇ ਵਿਸ਼ਵਾਸ ਕੀਤਾ, ਉਹ ਵਿਧੀਆਂ ਦੇ ਲੇਖ ਮਿਟਾ ਦਿੱਤੇ ਗਏ ਤੇ ਮੈਂ ਬਿਮਾਰੀ ਤੋਂ ਚੰਗਾ ਹੋ ਗਿਆ। ਹੁਣ ਉਹਨਾਂ ਪਾਪਾਂ ਕਰਕੇ ਕੋਈ ਸਜ਼ਾ ਭੁਗਤਣ ਦੀ ਲੋੜ, ਇੱਦਾਂ ਤੁਸੀਂ ਵੀ ਸਾਰੇ ਚੰਗੇ ਹੋ ਗਏ। ਜੋ ਵੀ ਕੋਈ ਯਿਸੂ ਮਸੀਹ ਉੱਤੇ ਵਿਸ਼ਵਾਸ ਕਰੇਗਾ, ਉਹਦੇ ਖਿਲਾਫ ਲਿਖੇ ਹੋਏ ਵਿਧੀਆਂ ਦੇ ਲੇਖ ਮਿਟਾ ਦਿੱਤੇ ਜਾਣਗੇ। ਹਾਂਜੀ, ਅੱਗੇ ਪੜੋ ਕੀ ਲਿਖਿਆ ਹੋ। ਅਤੇ ਉਹਨੂੰ ਸਲੀਬ ਉੱਤੇ ਕਿੱਲਾਂ ਨਾਲ ਠੋਕ ਕੇ ਵਿੱਚੋਂ ਚੁੱਕ ਸੁੱਟਿਆ। ਹਾਲੇਲੂਇਆ। ਅੱਗੇ ਉਸ ਨੇ ਹਕੂਮਤਾਂ ਅਤੇ ਇਖਤਿਆਰਾਂ ਨੂੰ ਆਪਣੇ ਗਲੋਂ ਲਾ ਕੇ ਅਤੇ ਉਹਦੇ ਦੁਆਰਾ ਉਹਨਾਂ ਨੂੰ ਫਤਿਹ ਕਰਕੇ ਖੁੱਲਾ ਖੁੱਲਾ ਤਮਾਸ਼ਾ ਬਣਾਇਆ। ਪ੍ਰਭੂ ਯਿਸੂ ਮਸੀਹ ਨੇ ਜੋ ਸਲੀਬ ਉੱਤੇ ਚੜਿਆ, ਆਪਣੇ ਹੱਥਾਂ ਪੈਰਾਂ ਵਿੱਚ ਕਿੱਲ ਠੁਕਵਾ ਕੇ, ਆਪਣਾ ਲਹੂ ਬਹਾ ਕੇ, ਉਹਨਾਂ ਸ਼ਰਾਫਾਂ, ਪਾਪਾਂ ਅਤੇ ਬਿਮਾਰੀਆਂ ਦਾ ਜੋ ਸਾਡੇ ਗਲ ਪਏ ਹੋਏ ਸੀ, ਖੁੱਲਮ ਖੁੱਲਾ ਤਮਾਸ਼ਾ ਬਣਾਇਆ ਸਰੀਰ ਦੇ ਉੱਤੇ। ਉਹਨਾਂ ਚੀਜ਼ਾਂ ਦੀਆਂ ਧੱਜੀਆਂ ਉਡਾਈਆਂ ਜਿਹੜੇ ਸਾਡੇ ਪਾਪ ਸਾਨੂੰ ਤੰਗ ਕਰ ਰਹੇ ਸੀ, ਜਿਹੜੇ ਪਾਪ, ਬਿਮਾਰੀਆਂ ਤੇ ਸ਼ਰਾਬ ਮਨੁੱਖ ਜਾਤੀ ਨੂੰ ਤੰਗ ਕਰ ਰਹੇ ਸੀ, ਯਿਸੂ ਮਸੀਹ ਨੇ ਉਹਨਾਂ ਦਾ ਸਲੀਬ ਦੇ ਉੱਤੇ ਖੁੱਲਮ ਖੁੱਲਾ ਤਮਾਸ਼ਾ ਬਣਾਇਆ, ਵਿਧੀਆਂ ਦੇ ਲੇਖਾਂ ਨੂੰ ਮਿਟਾ ਦਿੱਤਾ।
ਹੁਣ ਤੁਸੀਂ ਆਜ਼ਾਦ ਹੋ। ਉਹ ਹਰ ਕੋਈ ਬੰਦਾ ਜਿਹੜਾ ਯਿਸੂ ਤੇ ਵਿਸ਼ਵਾਸ ਕਰਦਾ ਏ ਉਹ ਆਪਣੇ ਪਾਪਾਂ ਤੋਂ ਆਜ਼ਾਦ ਏ, ਉਹਨਾਂ ਪਾਪਾਂ ਦੇ ਕਾਰਨ ਆਉਣ ਵਾਲੀ ਸਜ਼ਾ ਤੋਂ ਵੀ ਆਜ਼ਾਦ ਏ। ਹਾਲੇਲੂਯਾ। ਆਪੇ ਸੁਖਵੀਰ ਆਤੀ ਗਈ ਹੈ ਔਰ ਮਨਪ੍ਰੀਤ ਹੋਰ ਬਹੁਤ ਸਾਰੇ ਭੈਣ ਭਾਈ ਜਿਹੜੇ ਆ ਕੇ ਦੱਸ ਕੇ ਗਏ ਨੇ ਕਿ ਅਸੀਂ ਬਚਪਨ ਤੋਂ ਇੰਨੇ ਸਾਲਾਂ ਤੋਂ ਬਿਮਾਰ ਸੀ, ਜਦੋਂ ਮੈਂ ਯਿਸੂ ਤੇ ਵਿਸ਼ਵਾਸ ਕੀਤਾ ਚੰਗੇ ਹੋ ਗਏ ਆ। ਕਿਵੇਂ ਚੰਗੇ ਹੋ ਗਏ? ਤੁਹਾਡੇ ਖਿਲਾਫ ਤੁਹਾਡੀ ਕਿਸਮਤ ਵਿੱਚ ਲਿਖੇ ਹੋਏ ਵਿਧੀਆਂ ਦੇ ਲੇਖ ਮਿਟਾ ਦਿੱਤੇ ਗਏ ਯਿਸੂ ਮਸੀਹ ਦੇ ਦੁਆਰਾ। ਕਹਿੰਦੇ ਜੋ ਲਿਖਿਆ ਉਹ ਕਾਹਨੂੰ ਮਿਟਦਾ ਹੈ? ਉਹ ਸਹੀ ਕਹਿੰਦੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਉਹ ਮਿਟਦਾ ਕਾਹਦੇ ਨਾਲ ਹੈ। ਜਿਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਯਿਸੂ ਦੇ ਲਹੂ ਨਾਲ ਮਿਟਦੇ ਹੈ, ਉਹਨਾਂ ਨੂੰ ਪਤਾ ਹੈ ਵੀ ਉਹ ਮਿਟ ਵੀ ਜਾਂਦੇ ਹੈ। ਹਾਲੇਲੂਯਾ। ਇੱਕ ਵਚਨ ਹੋਰ ਪੜਾਂਗੇ, ਯਿਸੂ ਮਸੀਹ ਅੱਜ ਦੇ ਦਿਨ ਕਾਹਦੇ ਲਈ ਜਿਉਂਦਾ ਹੋਇਆ? ਪਹਿਲਾ ਕੁਰਿੰਥੀਆਂ 6:9-11 ਤੱਕ ਪੜੋ ਜੀ। ਕਿ ਕੁਧਰਮੀ ਲੋਕ, ਪਾਪੀ ਲੋਕ ਪਰਮੇਸ਼ਵਰ ਦੇ ਸਵਰਗ ਦੇ ਅਧਿਕਾਰੀ ਨਹੀਂ ਹੋਣਗੇ। ਧੋਖਾ ਨਾ ਖਾਓ, ਨਾ ਹਰਾਮ ਕਰ, ਨਾ ਮੂਰਤੀ ਪੂਜਕ, ਨਾ ਜਨਾ ਕਾ, ਨਾ ਜਨਾਨੜੇ, ਨਾ ਮੁੰਡੇਬਾਜ, ਨਾ ਚੋਰ, ਨਾ ਲੋਭੀ, ਨਾ ਸ਼ਰਾਬੀ, ਨਾ ਗਾਲਾਂ ਕੱਢਣ ਵਾਲੇ, ਨਾ ਲੁਟੇਰੇ ਪਰਮੇਸ਼ਵਰ ਦੇ ਰਾਜ ਦੇ ਅਧਿਕਾਰੀ ਹੋਣਗੇ। ਐਦਾਂ ਦੇ ਪਾਪ ਕਰਨ ਵਾਲੇ ਪਰਮੇਸ਼ਵਰ ਦੇ ਸਵਰਗ ਦੇ ਅਧਿਕਾਰੀ ਨਹੀਂ ਹੋਣਗੇ। ਅੱਗੇ ਅਤੇ ਤੁਹਾਡੇ ਵਿੱਚੋਂ ਕਈ ਖੂ ਇਹੋ ਜਿਹੇ ਸਨ, ਪਰ ਪ੍ਰਭੂ ਯਿਸੂ ਮਸੀਹ ਦੇ ਨਾਮ ਤੋਂ ਅਤੇ ਸਾਡੇ ਪਰਮੇਸ਼ਵਰ ਦੇ ਆਤਮਾ ਤੋਂ ਤੁਸੀਂ ਧੋਤੇ ਗਏ ਔਰ ਤੁਸੀਂ ਪਵਿੱਤਰ ਕੀਤੇ ਗਏ ਔਰ ਤੁਸੀਂ ਧਰਮੀ ਠਹਿਰਾਏ ਗਏ। ਹਾਲੇਲੂਯਾ। ਜਿਹੜੇ ਪਾਪਾਂ ਦੇ ਗੰਦੇ ਕੰਮਾਂ ਦੀ ਲਿਸਟ ਆਪਾਂ ਇੱਥੇ ਪੜ੍ਹੀ ਹੈ, ਲਿਖਿਆ ਤੁਹਾਡੇ ਵਿੱਚੋਂ ਵੀ ਇਹੋ ਜਿਹੇ ਸੀ ਬਹੁਤ ਸਾਰੇ, ਪਰ ਤੁਸੀਂ ਹੁਣ ਪ੍ਰਭੂ ਯਿਸੂ ਮਸੀਹ ਦੇ ਲਹੂ ਨਾਲ ਧੋਤੇ ਗਏ ਔਰ ਪਰਮੇਸ਼ਵਰ ਦੀ ਨਜ਼ਰ ਵਿੱਚ ਧਰਮੀ ਠਹਿਰਾਏ ਗਏ ਹੋ। ਹਾਲੇਲੂਯਾ। ਸਾਡੇ ਪਾਪਾਂ ਲਈ ਮਰਿਆ, ਸਾਨੂੰ ਧਰਮੀ ਠਹਿਰਾਉਣ ਲਈ ਜੀ ਉੱਠਿਆ। ਹਾਲੇਲੂਯਾ। ਦੋ ਵੱਡੀਆਂ ਬਰਕਤਾਂ, ਪਾਪਾਂ ਦੀ ਮਾਫੀ ਔਰ ਦੂਜੀ ਬਰਕਤ ਪਰਮੇਸ਼ਵਰ ਦੀ ਨਜ਼ਰ ਵਿੱਚ ਨਿਰਦੋਸ਼ ਧਰਮੀ ਠਹਿਰਾਏ ਜਾਣਾ। ਅੱਜ ਤੁਸੀਂ ਤੇ ਮੈਂ, ਹਰ ਕੋਈ ਉਹ ਜਿਹੜਾ ਯਿਸੂ ਮਸੀਹ ਤੇ ਵਿਸ਼ਵਾਸ ਕਰਦਾ ਹੈ, ਪਰਮੇਸ਼ਵਰ ਦੀ ਨਜ਼ਰ ਵਿੱਚ ਧਰਮੀ ਤੇ ਨਿਰਦੋਸ਼ ਹੈ। ਚਾਹੇ ਕਿੰਨੇ ਵੀ ਪਾਪ ਕੀਤੇ ਸੀ, ਉਹ ਧੋਤੇ ਗਏ। ਹਾਲੇਲੂਯਾ। ਹੁਣ ਇੱਕ ਬਹੁਤ ਵੱਡੀ ਖੁਸ਼ਖਬਰੀ ਦੇ ਨਾਲ ਮੈਂ ਇਸ ਪ੍ਰਚਾਰ ਨੂੰ ਸਮਾਪਤ ਕਰਨ ਵਾਸਤੇ ਜਾ ਰਿਹਾ। ਦੋ ਗੱਲਾਂ ਸਮਝ ਆਈਆਂ, ਕਾਹਦੇ ਵਾਸਤੇ ਮਰਿਆ? ਸਾਡੇ ਪਾਪਾਂ ਲਈ। ਕਾਹਦੇ ਵਾਸਤੇ ਜਿਉਂਦਾ ਹੋਇਆ? ਸਾਨੂੰ ਧਰਮੀ ਠਹਿਰਾਉਣ ਲਈ। ਔਰ ਤੀਸਰੇ ਮੁੱਦੇ ਵਿੱਚੋਂ ਜੀ ਉੱਠਿਆ, ਇੰਨਾ ਹੀ ਕਾਫੀ ਨਹੀਂ, 40 ਦਿਨ ਜਿਉਂਦਾ ਰਿਹਾ। ਕਿੰਨੇ ਦਿਨ? 40 ਦਿਨ। ਆਪਣੇ ਚੇਲਿਆਂ ਨਾਲ ਖਾਣਾ ਖਾਧਾ, ਆਪਣੇ ਚੇਲਿਆਂ ਨਾਲ ਗੱਲਾਂ ਕੀਤੀਆਂ, ਬਹੁਤ ਸਾਰੇ ਲੋਕਾਂ ਨਾਲ ਗੱਲਾਂ ਕੀਤੀਆਂ, ਮੁਰਦਿਆਂ ਵਿੱਚੋਂ ਜੀ ਉੱਠ ਕੇ 40 ਦਿਨ ਫਿਰ ਪਰਮੇਸ਼ਵਰ ਦਾ ਕੰਮ ਕੀਤਾ। 40ਵੇਂ ਦਿਨ 500 ਲੋਕਾਂ ਨੇ ਵੇਖਦੇ ਵੇਖਦੇ, ਬਹੁਤ ਸਾਰੇ ਲੋਕਾਂ ਦੇ ਵੇਖਦੇ ਵੇਖਦੇ ਪ੍ਰਭੂ ਯਿਸੂ ਜਿਉਂਦਾ ਹੀ ਸਵਰਗ ਨੂੰ ਉਠਾ ਲਿਆ ਗਿਆ। ਹਾਲੇਲੂਯਾ। ਜੋ ਕੋਈ ਵੀ ਧਰਤੀ ਉੱਤੇ ਪੈਦਾ ਹੋਇਆ ਉਹਦੇ 2 ਦਿਨ ਮਨਾਏ ਜਾਂਦੇ ਨੇ, ਇੱਕ ਜਨਮ ਦਿਨ ਤੇ ਇੱਕ ਮਰਨ ਦਿਨ। ਜਾਂ ਤਾਂ ਕਿਸੇ ਦਾ ਜਨਮ ਦਿਨ ਮਨਾਉਂਦੇ ਆ, ਜਾਂ ਫਿਰ ਜਿਹਦੇ ਉਹਦੀ ਮੌਤ ਹੋਈ ਉਹਦੀ ਬਰਸੀ ਮਨਾਉਂਦੇ ਆ। 2 ਹੀ ਚੀਜ਼ਾਂ ਨੇ। ਯਿਸੂ ਮਸੀਹ ਦੇ 4 ਦਿਨ ਮਨਾਏ ਜਾਂਦੇ ਆ। ਯਿਸੂ ਮਸੀਹ ਦਾ ਜਨਮ ਦਿਨ ਸਾਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ। ਉਹਦਾ ਮੌਤ ਦਾ ਦਿਨ ਗੁੱਡ ਫਰਾਈਡੇ ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ। ਅੱਜ ਉਹਦਾ ਜੀ ਉੱਠਣ ਦਾ ਦਿਨ ਸਾਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ। ਚੌਥਾ 40ਵੇਂ ਦਿਨ ਜਿਉਂਦਾ ਹੀ ਸਵਰਗ ਨੂੰ ਉਠਾ ਲਿਆ ਗਿਆ, ਇਹ ਦਿਨ ਵੀ ਬਹੁਤ ਸਾਰੇ ਲੋਕ ਮਨਾਉਂਦੇ ਨੇ। ਹਾਲੇਲੂਯਾ। ਉਹ ਪ੍ਰਭੂ ਯਿਸੂ ਮਸੀਹ ਇੱਕ ਵਾਅਦੇ ਨਾਲ ਉੱਪਰ ਗਿਆ, ਉਹ ਅੱਜ ਵੀ ਜਿਉਂਦਾ ਹੈ। ਉਸ ਨੇ ਵਾਅਦਾ ਕੀਤਾ, ਪਵਿੱਤਰ ਬਾਈਬਲ ਸਾਨੂੰ ਦੱਸਦੀ ਹੈ, ਰਸੂਲਾਂ ਦੇ ਕਰਤੱਵ 1:11 ਵਿੱਚ ਲਿਖਿਆ ਹੈ, ਜਿਵੇਂ ਤੁਸੀਂ ਉਹਨੂੰ ਬੱਦਲਾਂ ਉੱਤੇ ਜਾਂਦੇ ਹੋਏ ਵੇਖ ਰਹੇ ਹੋ, ਉਹ ਇਸੇ ਤਰ੍ਹਾਂ ਇੱਕ ਦਿਨ ਵਾਪਸ ਆਵੇਗਾ। ਹਾਲੇਲੂਯਾ। ਪਹਿਲਾ ਥੱਸਲੋਨੀਕੀਆਂ
चार अध्याय विच लिखिया है परमेश्वर दी शक्ति दे नाल और स्वर्ग दूत दी तुरी फूकन दे नाल ओ आकाश विच प्रगट होएगा और बदलां उत्ते आएगा और जेड़े ओहदे उत्ते विश्वास करदे ने उहनां नूं अपने नाल लैके फिर असीं हमेशा इदां प्रभु दे नाल एक वड्डे वादे नाल वापस गया। हालेलुया। और इस तरह दे नाल यीशु मसीह दी सलीब दी कथा है जेड़े नाश हो रहे हैं जेड़े विश्वास नहीं करदे उहनां वास्ते तां मूर्खता है पर जिहड़े विश्वास करदे ने उहनां वास्ते इह सलीब दी कथा इक उहनां दे छुटकारे दा कारण है और परमेश्वर दी शक्ति है। हालेलुया। अज दे दिन ओ प्रभु यीशु मसीह जिउंदा होया एक बारी फिर जोरदार ताली बस एक सवाल तुहाडे नाल करना चाहना बस इस तों बाद समाप्त करांगे। एक सवाल करदा मैं तुहानू प्रभु यीशु मसीह ते क्यों विश्वास कीता जावे इहो जिहा की कीता उहने साडे वास्ते बोल के दसो। नंबर एक क्यों उते विश्वास करिए इहो जिहा की करता यीशु मसीह ने होर भी तां बहुत सारे हैगे ने पर यीशु मसीह क्यों क्यों ते विश्वास करिए की कीता उहने साडे पापा गुनाहां ते अपराधां नूं माफ करन वास्ते उहने अपना लहू बहाया अपनी जान दित्ती उहनां पापा करके जिहड़ी मौत दी सजा साडे उत्ते आउणी सी उहने अपने उपर ले लई और मुरदिआं विच्चों जी उठ के उहने सानूं धर्मी ते निर्दोष ठहराया। ਹੁਣ ਜਦੋਂ ਪਰਮੇਸ਼ਵਰ ਸਾਡੇ ਵੱਲ ਵੇਖਦਾ ਹੈ ਉਹਨੂੰ ਸਾਡੇ ਪਾਪ ਦਿਖਦੇ ਨਹੀਂ ਸਾਡੇ ਉੱਤੇ ਯਿਸੂ ਮਸੀਹ ਦਾ ਲਹੂ ਲੱਗਿਆ ਹੋਇਆ ਦਿਖਦਾ ਉਸਨੂੰ ਸਾਨੂੰ ਉਹ ਧਰਮੀ ਕਹਿੰਦਾ ਹੈ। ਇਸੇ ਕਰਕੇ ਆਪਾਂ ਪ੍ਰਾਰਥਨਾਵਾਂ ਕਰਦੇ ਹਾਂ ਤੇ ਚਮਤਕਾਰ ਹੁੰਦੇ ਨੇ। ਹਾਲੇਲੂਇਆ। ਸੋ ਇਹ ਇੱਕ ਖਾਸ ਗੱਲ ਸੀ ਕਿ ਉਹਨੇ ਸਾਡੇ ਵਾਸਤੇ ਇੰਨਾ ਕੁਛ ਕੀਤਾ ਕਿਉਂ ਨਾ ਇੰਨੇ ਅੱਛੇ ਪ੍ਰਭੂ ਤੇ ਵਿਸ਼ਵਾਸ ਕੀਤਾ ਜਾਵੇ ਹੋਰ ਇਹੋ ਜਿਹਾ ਪ੍ਰਭੂ ਕਿੱਥੇ ਮਿਲੂਗਾ। हालेलुया। कोई बलियां चढ़ाने की लोड़ नहीं कोई पाठ पूजा कोई तंत्र मंत्र जादू टूना करने की लोड़ नहीं सिर्फ विश्वास करके प्रार्थना करने की लोड़ है अते पाप तो रहित जीवन जीना है। हालेलुया। कि मरकुस 14 दी 62 आयत दे विच असी एक वचन उन्हें मैं तुम दसदा यीशु मसीह ने आख्या कि मैं तुहाडे लई दुख उठावांगा और मार दिता जावांगा तीसरे दिन मुर्दिया विचों जी उठांगा और फिर तुसी मैनू परमेश्वर दे सज्जे हत्थ बैठा होया देखोगे अते मैं तुहानू सच आखदा एक दिन तुसी मैनू बदलां ते दूई बार आउंदा होया देखोगे। हालेलुया। और प्रभु यीशु मसीह ने एक आज्ञा दित्ती मुर्दिया विचों जी उठ के उन्हें आज्ञा दित्ती उन्हें आख्या जाओ इस मेरे वचन मेरी बाणी का प्रचार सारी दुनिया विच जाके करो धरती दे कोने कोने विच जाके इस खुशखबरी दा प्रचार करो। खुशखबरी ए है कोई किन्ना भी वड्डा पापी क्यों ना होए एक बारी यीशु मसीह दे सत्संग विच आके सेवकां दे अग्गे अपने पापां दी माफी मंगे पानी विच बपतिस्मा लवे ओदे पाप माफ कीते जाणगे। जो कोई विश्वास करे पानी विच बपतिस्मा लवे ओ बचाया जावेगा चाहे ओ कोई भी होवे। हालेलुया। एदे विच कोई जाति धर्म समुदाय फिरके और काले गोरे दा रंग जां किसे देश दा इहना गल्लां दा कोई मतलब नहीं ओ चाहे कोई भी होवे जो अपने पापां तों माफी मंगे पानी विच बपतिस्मा लवे ओ बचाया जावेगा और जो इस वचन नूं सुन के विश्वास ना करे पानी विच बपतिस्मा ना लवे अपने पापां दी माफी ना मंगे ओदे उत्ते सजा दा हुक्म कीता जावेगा। हालेलुया। पवित्र बाइबल ए गल दसदी है ओ परमेश्वर जिन्हें तुहाडे नाल प्यार कीता उहने अपना आप तुहाडे लई दे दित्ता
और मुर्दा विचों जी उठ के तो अनुतर में ठहराया। हालेलुया। आज जो प्रभु यीशु मसीह ओ जीवंदा परमेश्वर ओ तो अनु बुला रहा है। हालेलुया। आओ मैं तो निवास से प्रार्थना आई अपनी अकर बंद करी। महान पिता परमेश्वर प्रभु जी जो पैर पाई मैंने सुन रहे ने खास करके ओ प्रभु जो आज पहले दिन मैंने सुन रहे ने और जिन्हें यीशु मसीह बारे पता ही नहीं है प्रभु ओना ले भी प्रभु मैं सारे वास्ते प्रार्थना करता परमेश्वर पिता परमेश्वर इतना सारे सुन वाले दिया आत्मिक अखां खुल जान और प्रभु जी ओ तेरे कदमा विच आके अपने पापा दी माफी मांग के अपने खिलाफ लिखी हुई माड़ी किस्मत ते बीतियां दे लेखां नूं ओ प्रभु जी साफ करवा लैण और प्रभु आके विश्वास करन अते बीमारियां तो चंगे हो जान। प्रभु यीशु मसीह पिता तुसी पवित्र बाइबल दे विच आख्या मत्ती 11 दी 28 दे विच हे सारे थके होयो अते बोझ हेठ दबे होयो मेरे कोले आओ मैं तुहानू आराम दवांगा। जो भी आज मेरी आवाज नु सुन रहे ने पिता तुहाडे कदमां विच आ जान और आराम पा लेण। हालेलुया। पिता परमेश्वर असीं तुहाडा धन्नवाद करदे आ तुसी साडे पापां ने अपना लहू बहाया साडी साडे उत्ते आउण वाली सजा अपने उपर लै ली साडी मौत तुसी मर गए मुर्दे विचों जिउंदे होए सानू धर्मी ठहराया असीं तुहाडा धन्नवाद करदे आ। सुन वाले नु देखण वाले नु सारा नु शूरो पवित्र आत्मा ए प्रभु सारे बीमारियां तो चंगे कीते जान सारे आके अपने पापां दी माफी मांग लैण सारे उत्ते तेरा छुटकारा आ जावे सारे मुक्ति पा लैण ताकि मरण तो बाद भी जिउंदे रहण क्योंकि कोई दूसरा जन्म नहीं है कोई जूनिया नहीं है। एक बारी जन्म लेना उस तो बाद मरया एक बारी मरना फिर नया होना है और जो भी मेरी आवाज नु सुन रहे ने ओ आओ ते यीशु मसीह ते विश्वास करो ताकि मरण तो बाद तुम्हारी आत्मा नरक विच ना जावे जिउंदे जी तंदुरुस्ती पा सको बरकता पा सको और ये दो वड्डियां बरकता पापा दी माफी और परमेश्वर के निर्दोष ठहरना ए यीशु मसीह द्वारा मिलदिया ने। आओ विश्वास करो ते छुटकारा पा लो। एक भजन मैं हुने तुहाडे वास्ते परमेश्वर दी महिमा लई गाना चाहुंदा हां। हुण प्रभु यीशु मसीह ओ सब दे वल बाहां फैलाए होए है ऐदां कर रिहा है और कह रिहा है तुम्हें यीशु बुलाता है आवाज उसकी सुनो तुम्हें ढूंढने आया है वो अपने दिल में उसे ले तुम्हें यीशु बुलाता है अपने दिल में उसे अपने दिल में तेरे गुनाहों का भार कंधों पे उसने लिया
ਸਖ ਜਾਤੀ ਨੂੰ ਬੁਲਾ ਰਹੇ ਹੋ ਕਿ ਮੇਰੇ ਕੋਲੇ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਪਿਤਾ ਸਭਨਾ ਤੇ ਦਇਆ ਕਰ, ਜੋ ਵੀ ਅੱਜ ਤੇਰੇ ਬੱਚੇ ਨੂੰ ਸੁਣ ਰਹੇ ਹੈ ਪ੍ਰਭੂ, ਉਹ ਵਿਸ਼ਵਾਸ ਕਰ ਲੈਣ ਕਿ ਤੁਸੀਂ ਮੁਕਤੀ ਦਾਤਾ ਪ੍ਰਭੂ, ਤੁਸੀਂ ਹੀ ਮੁਕਤੀ ਦਿੰਦੇ ਹੋ, ਕਿਉਂਕਿ ਤੁਸੀਂ ਮੁਕਤੀ ਦੀ ਕੀਮਤ ਚੁਕਾਈ ਆਪਣੀ ਜਾਨ ਦੇ ਕੇ। ਹਾਲੇਲੂਇਆ। ਹਰ ਕੋਈ ਮਨੁੱਖ ਤੁਹਾਡੇ ਉੱਤੇ ਵਿਸ਼ਵਾਸ ਕਰੇ, ਛੁਟਕਾਰਾ ਪਾ ਲਵੇ। ਮੇਰੇ ਭੈਣ ਭਾਈਓ, ਅੱਜ ਤੁਹਾਨੂੰ ਬਿਮਾਰੀਆਂ ਵਿੱਚ ਮਰਨ ਦੀ ਲੋੜ ਨਹੀਂ, ਅੱਜ ਤੁਹਾਨੂੰ ਗਰੀਬੀ ਵਿੱਚ ਮਰਨ ਦੀ ਲੋੜ ਨਹੀਂ, ਅੱਜ ਤੁਹਾਨੂੰ ਸ਼ਰਾਫਾਂ ਵਿੱਚ ਮਰਨ ਦੀ ਲੋੜ ਨਹੀਂ, ਨਾ ਕਾਮਯਾਬੀਆਂ ਕਰਕੇ ਅੱਜ ਆਤਮ ਹੱਤਿਆ ਕਰਨ ਦੀ ਲੋੜ ਨਹੀਂ, ਅੱਜ ਤੁਹਾਨੂੰ ਨਸ਼ਿਆਂ ਦਾ ਸਹਾਰਾ ਲੈਣ ਦੀ ਲੋੜ ਨਹੀਂ, ਗਲਤ ਚੀਜ਼ਾਂ ਦਾ ਸਹਾਰਾ ਲੈਣ ਦੀ ਲੋੜ ਨਹੀਂ। ਯਿਸੂ ਮਸੀਹ ਕੋਲ ਆ ਜਾਓ, ਉਹ ਤੁਹਾਨੂੰ ਬੁਲਾ ਰਿਹਾ ਹੈ, ਉਹ ਤੁਹਾਨੂੰ ਛੁਟਕਾਰਾ ਦੇਣਾ ਚਾਹੁੰਦਾ ਹੈ, ਉਹ ਤੁਹਾਨੂੰ ਬਿਮਾਰੀਆਂ, ਦੁੱਖਾਂ, ਪਰੇਸ਼ਾਨੀਆਂ, ਨਸ਼ਿਆਂ ਤੋਂ ਆਜ਼ਾਦ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਲੰਬੀ ਉਮਰ ਤੰਦਰੁਸਤੀ ਨਾਲ ਜੀਓ ਔਰ ਮੁਕਤੀ ਪਾ ਜਾਓ। ਪਿਤਾ, ਸੁਣਨ ਵਾਲਿਆਂ ਸਾਰਿਆਂ ਦੀ ਤੁਹਾਡੀ ਕਿਰਪਾ ਹੋਵੇ। ਯਿਸੂ ਮਸੀਹ ਦੇ ਨਾਂ ਦੇ ਵਿੱਚ ਮੰਗਦੇ ਹਾਂ, ਆਮੇਨ। ਜੋਰਦਾਰ ਤਾਲੀ ਸ਼ੁਕਰੀਆ।